ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ ਮੈਥ ਵਿਦ ਸੁਮਨਪ੍ਰੀਤ ਕੌਰ ਤੇ ਮੈਂ ਹਾਂ ਸੁਮਨਪ੍ਰੀਤ ਕੌਰ ਬਹੁਤ ਸਾਰੇ ਸਟੂਡੈਂਟਸ ਇਹ ਕਮੈਂਟ ਕਰ ਰਹੇ ਸੀ ਕਿ ਮੈਡਮ ਸਾਡੀਆਂ ਇੰਗਲਿਸ਼ ਦੀਆਂ ਕਲਾਸਾਂ ਲਗਾਈਆਂ ਜਾਣ ਕੰਪੀਟੀਟਿਵ ਐਗਜ਼ਾਮ ਦੇ ਲਈ ਤਾਂ ਜਿਹੜੇ ਵੀ ਸਟੂਡੈਂਟ ਵੀਡੀਓ ਐਂਡ ਫਾਇਰਮੈਨ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ ਤੁਹਾਡੇ ਸਿਲੇਬਸ ਦੇ ਵਿੱਚ ਫਸਟ ਟੌਪਿਕ ਆ ਸਬਜੈਕਟ ਐਂਡ ਵਰਬ ਇਹ ਮੈਂ ਤੁਹਾਨੂੰ ਬਿਲਕੁਲ ਬੇਸਿਕ ਤੋਂ ਕਰਵਾਉਣ ਵਾਲੀ ਹਾਂ ਤੇ ਅੱਜ ਸਾਡੀ ਇੰਗਲਿਸ਼ ਦੀ ਕਲਾਸ 1 ਜਦੋਂ ਵੀ ਅਸੀਂ ਕਿਸੇ ਭਾਸ਼ਾ ਨੂੰ ਸਿੱਖਣਾ ਹੁੰਦਾ ਸਭ ਤੋਂ ਪਹਿਲਾਂ ਅਸੀਂ ਉਹਦੇ ਲੈਟਰ ਸਿੱਖਦੇ ਹਾਂ ਜਿਵੇਂ ਆਪਾਂ ਪੰਜਾਬੀ ਸਿੱਖੀ ਆ ਪੰਜਾਬੀ ਦੇ ਲਈ ਅਸੀਂ ਇਹਦੇ ਲੈਟਰ ਪੂਰਾ ਆੜਾ ਤੇ ਏੜੀ ਸਿੱਖੀ ਠੀਕ ਹੈ ਫਿਰ ਅਸੀਂ ਜਦੋਂ ਮੰਨ ਕੇ ਚੱਲੋ ਹਿੰਦੀ ਸਿੱਖੀ ਹੈ ਤਾਂ ਉਸ ਸਮੇਂ ਵੀ ਅਸੀਂ ਕ ਖ ਤੇ ਗ ਮਤਲਬ ਇਸਦੇ ਲੈਟਰ ਸਿੱਖੇ ਫਿਰ ਹੁਣ ਅਸੀਂ ਜਦੋਂ ਇੰਗਲਿਸ਼ ਦੀ ਗੱਲ ਕਰ ਰਹੇ ਹਾਂ ਠੀਕ ਹੈ ਇੰਗਲਿਸ਼ ਦੀ ਅਸੀਂ ਅੱਜ ਇੰਗਲਿਸ਼ ਦੀ ਕਲਾਸ ਲਗਾਉਣ ਵਾਲੇ ਹਾਂ ਤਾਂ ਅਸੀਂ ਇਹਦੇ ਲੈਟਰ ਏ ਬੀ ਸੀ ਜਾਣਦੇ ਹਾਂ ਸਾਰੇ ਦੋ ਜਾਂ ਦੋ ਤੋਂ ਵੱਧ ਲੈਟਰ ਜਦੋਂ ਮਿਲ ਜਾਂਦੇ ਆ ਤਾਂ ਉਸ ਸਮੇਂ ਇੱਕ ਵਰਡ ਬਣ ਜਾਂਦਾ ਵਾ ਠੀਕ ਹੈ ਇਸੇ ਤਰ੍ਹਾਂ ਜਦੋਂ ਦੋ ਜਾਂ ਦੋ ਤੋਂ ਵੱਧ ਵਰਡ ਮਿਲਦੇ ਆ ਤਾਂ ਇੱਕ ਸੈਂਟੈਂਸ ਬਣ ਜਾਂਦਾ ਤੇ ਸੈਂਟੈਂਸ ਦਾ ਜਿਹੜਾ ਉਹ ਸਬਜੈਕਟ ਐਂਡ ਵਰਬ ਤੋਂ ਮਿਲ ਕੇ ਬਣਦਾ ਤਾਂ ਅੱਜ ਦਾ ਜਿਹੜਾ ਸਾਡਾ ਟੌਪਿਕ ਆ ਉਹ ਹੈ ਸਬਜੈਕਟ ਐਂਡ ਵਰਬ ਐਗਰੀਮੈਂਟ ਸਬਜੈਕਟ ਐਂਡ ਵਰਬ ਜਿੱਥੇ ਸਬਜੈਕਟ ਆ ਇਹਦੇ ਨਾਲ ਵਰਬ ਆਉਣੀ ਹੀ ਆਉਣੀ ਹੈ ਜਿੱਥੇ ਵਰਬ ਆ ਉੱਥੇ ਸਬਜੈਕਟ ਆਉਣਾ ਹੀ ਆਉਣਾ ਇਹਨਾਂ ਦਾ ਕੋਈ ਕੰਮ ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਟਿਕਟਾਂ ਬੋਲ ਰਹੇ ਜੇ ਸਬਜੈਕਟ ਸਿੰਗੂਲਰ ਆ ਤਾਂ ਵਰਬ ਵੀ ਸਿੰਗੂਲਰ ਹੋਊਗੀ ਜੇ ਸਬਜੈਕਟ ਪਲੂਰਲ ਆ ਤਾਂ ਵਰਬ ਵੀ ਪਲੂਰਲ ਹੋਵੇ ਠੀਕ ਹੈ ਸਭ ਤੋਂ ਪਹਿਲਾਂ ਆਪਾਂ ਇਹਦੇ ਗੱਲ ਕਰਦੇ ਆ ਸਬਜੈਕਟ ਹੁੰਦਾ ਕੀ ਆ ਦੇਖੋ ਜਿਹੜਾ ਸਬਜੈਕਟ ਆ ਜੋ ਮੈਂ ਤਾਂ ਪਹਿਲਾਂ ਤੁਹਾਨੂੰ ਇੱਕ ਛੋਟੀ ਜੀ ਪੰਜਾਬੀ ਦੀ ਐਗਜ਼ਾਮਪਲ ਲੈ ਕੇ ਸਮਝਾਉਣੀ ਆ ਕਿ ਸਬਜੈਕਟ ਤੇ ਵਰਬ ਹੁੰਦੇ ਕੀ ਆ ਪੰਜਾਬੀ 'ਚ ਕੀ ਹੁੰਦੇ ਆ ਇੰਗਲਿਸ਼ ਦੇ ਵਿੱਚ ਕੀ ਹੁੰਦੇ ਆ ਪਹਿਲਾਂ ਆਪਾਂ ਪੰਜਾਬੀ ਦੀ ਐਗਜ਼ਾਮਪਲ ਲੈਂਦੇ ਆ ਮੈਂ ਇੱਥੇ ਲਿਖਦੀ ਆ ਕਿ ਮੈਂ ਕ੍ਰਿਕਟ ਖੇਡਦੀ ਹਾਂ ਮੈਂ ਕ੍ਰਿਕਟ ਖੇਡਦੀ ਜਾਂ ਖੇਡਦਾ ਹਾਂ ਤੁਸੀਂ ਕੁਝ ਵੀ ਲਿਖ ਸਕਦੇ ਹੋ ਠੀਕ ਹੈ ਹੁਣ ਦੇਖੋ ਮੈਂ ਇੱਥੇ ਲਿਖਿਆ ਮੈਂ ਕ੍ਰਿਕਟ ਖੇਡਦਾ ਹਾਂ ਤਾਂ ਇਹਦੇ ਵਿੱਚ ਮੈਂ ਕੀ ਆ ਕਰਤਾ ਕੀ ਹੁੰਦਾ ਕੰਮ ਕਰਨ ਵਾਲਾ ਜਿਹੜਾ ਕੰਮ ਕਰ ਰਿਹਾ ਤੇ ਉਹ ਇੰਗਲਿਸ਼ 'ਚ ਕੀ ਹੁੰਦਾ ਸਬਜੈਕਟ ਉਹਨੂੰ ਅਸੀਂ ਬੋਲਦੇ ਹਾਂ ਸਬਜੈਕਟ ਠੀਕ ਹੈ ਤੇ ਇਹਦੇ ਵਿੱਚ ਕ੍ਰਿਕਟ ਕੀ ਆ ਜਿਹਦੇ ਤੇ ਕੰਮ ਹੋ ਰਿਹਾ ਤੇ ਜਿਹਦੇ ਤੇ ਕੰਮ ਹੋ ਰਿਹਾ ਉਹਨੂੰ ਵੀ ਬੋਲਦੇ ਹਾਂ ਅਸੀਂ ਕਰਮ ਬੋਲਦੇ ਹਾਂ ਆਪਾਂ ਪੰਜਾਬੀ ਦੇ ਵਿੱਚ ਤੇ ਕਰਮ ਨੂੰ ਆਪਾਂ ਇੰਗਲਿਸ਼ ਦੇ ਵਿੱਚ ਕੀ ਬੋਲ ਦਿੰਦੇ ਹਾਂ ਇੰਗਲਿਸ਼ ਦੇ ਵਿੱਚ ਅਸੀਂ ਬੋਲਦੇ ਹਾਂ ਜੀ ਆਬਜੈਕਟ ਠੀਕ ਹੈ ਇਸ ਕਰਮ ਨੂੰ ਅਸੀਂ ਇੰਗਲਿਸ਼ ਦੇ ਵਿੱਚ ਬੋਲਦੇ ਹਾਂ ਆਬਜੈਕਟ ਖੇਡਦਾ ਕੀ ਹੁੰਦਾ ਵਾ ਖੇਡਦਾ ਹੁੰਦੀ ਹੈ ਕਿਰਿਆ ਨੂੰ ਅਸੀਂ ਕੀ ਬੋਲਦੇ ਹਾਂ ਇੰਗਲਿਸ਼ ਦੇ ਵਿੱਚ ਵਰਬ ਬੋਲਦੇ ਹਾਂ ਕਿਰਿਆ ਖੇਡਦਾ ਠੀਕ ਹੈ ਹੁਣ ਤੁਹਾਨੂੰ ਪਤਾ ਲੱਗ ਗਿਆ ਹੁਣ ਮੈਂ ਇਹਨੂੰ ਲਿਖਦੀ ਹਾਂ ਆਈ ਪਲੇ ਕ੍ਰਿਕਟ ਇੰਗਲਿਸ਼ ਦੇ ਵਿੱਚ ਮੈਂ ਇਹਨੂੰ ਟ੍ਰਾਂਸਲੇਟ ਕਰਤਾ ਠੀਕ ਹੈ ਆਈ ਪਲੇ ਕ੍ਰਿਕਟ ਹੁਣ ਮੈਂ ਕ੍ਰਿਕਟ ਖੇਡਦੀ ਹਾਂ ਜਾਂ ਖੇਡਦਾ ਹਾਂ ਤਾਂ ਤੁਸੀਂ ਦੇਖੋ ਪੰਜਾਬੀ ਦੇ ਵਿੱਚ ਜਦੋਂ ਮੈਂ ਸੈਂਟੈਂਸ ਲਿਖਿਆ ਸੀਗਾ ਤਾਂ ਇਹਦੇ ਵਿੱਚ ਆਇਆ ਮੈਂ ਕ੍ਰਿਕਟ ਖੇਡਦਾ ਹਾਂ ਜਿਹੜੀ ਕਿਰਿਆ ਵਾ ਉਹ ਲਾਸਟ ਤੇ ਆਈ ਹੈ ਖੇਡਦਾ ਹਾਂ ਖੇਡਦਾ ਕਿਰਿਆ ਹੋ ਰਹੀ ਹੈ ਨਾ ਵਰਬ ਵਿੱਚ ਲਾਸਟ ਤੇ ਆਈ ਹੈ ਇਹਨੂੰ ਮੇਨ ਵਰਬ ਬੋਲਦੇ ਵਰਬ ਵੀ ਦੋ ਤਰ੍ਹਾਂ ਦੀ ਹੁੰਦੀ ਹੈ ਨਾ ਇੱਕ ਹੈਲਪਿੰਗ ਵਰਬ ਤੇ ਇੱਕ ਮੇਨ ਵਰਬ ਜਿਹੜੀ ਮੇਨ ਵਰਬ ਇੱਕ ਹੈਲਪਿੰਗ ਵਰਬ ਤੇ ਇੱਕ ਮੇਨ ਵਰਬ ਜਿਹੜੀ ਮੇਨ ਵਰਬ ਆ ਉਹ ਹੀ ਹੁੰਦੀ ਹੈ ਜਿਹੜੀ ਕਿਰਿਆ ਹੋ ਰਹੀ ਆ ਠੀਕ ਹੈ ਜਿਹੜੀ ਕਿਰਿਆ ਹੁੰਦੀ ਆ ਨਾ ਉਹ ਹੁੰਦੀ ਆ ਮੇਨ ਵਰਬ ਜਿਵੇਂ ਪਲੇ ਮੈਂ ਤੁਹਾਨੂੰ ਇੱਥੇ ਸਾਰੀ ਹੀ ਦੱਸੂਗੀ ਕਿ ਸਬਜੈਕਟ ਕਿਹੜੇ ਹੁੰਦੇ ਆ ਤੇ ਕਿਰਿਆ ਕਿਹੜੀ ਹੁੰਦੀ ਆ ਬਸ ਪਹਿਲਾਂ ਇੱਕ ਵਾਰ ਸਮਝ ਲਓ ਆਈ ਪਲੇ ਕ੍ਰਿਕਟ ਬਸ ਪੰਜਾਬੀ ਦੇ ਵਿੱਚ ਕਿਰਿਆ ਲਾਸਟ ਤੇ ਆਉਂਦੀ ਆ ਤੇ ਇੰਗਲਿਸ਼ ਦੇ ਵਿੱਚ ਕੀ ਆ ਜਿਹੜੀ ਕਿਰਿਆ ਵਾ ਉਹ ਪਹਿਲਾਂ ਬਸ ਹੁਣ ਤੁਸੀਂ ਇੱਥੇ ਇਹ ਧਿਆਨ ਰੱਖਣਾ ਕਿ ਜਿਹੜੇ ਇੰਗਲਿਸ਼ ਦੇ ਵਿੱਚ ਜਿਹੜੀ ਕਿਰਿਆ ਵਾ ਉਹ ਪਹਿਲਾਂ ਆਉਂਦੀ ਆ ਜਿਵੇਂ ਆਈ ਪਲੇ ਕ੍ਰਿਕਟ ਇੱਥੇ ਪਲੇ ਪਹਿਲਾਂ ਆ ਗਿਆ ਤੇ ਪੰਜਾਬੀ ਦੇ ਵਿੱਚ ਉਹ ਬਾਅਦ ਵਿੱਚ ਆਉਂਦੀ ਆ ਤੇ ਇਹ ਹੁੰਦੇ ਆ ਸਬਜੈਕਟ ਅਤੇ ਵਰਬ ਹੁਣ ਆਪਾਂ ਇੰਗਲਿਸ਼ ਦੇ ਵਿੱਚ ਗੱਲ ਕਰਦੇ ਆ ਕਿ ਸਬਜੈਕਟ ਹੁੰਦੇ ਕਿਹੜੇ ਆ ਠੀਕ ਹੈ ਸਬਜੈਕਟ ਹੁੰਦੇ ਆ ਇੱਕ ਨਾਊਨ ਤੇ ਇੱਕ ਪ੍ਰਨਾਊਨ ਨਾਊਨ ਕਿਹੜੇ ਹੁੰਦੇ ਆ ਨਾਊਨ ਤੁਹਾਨੂੰ ਪਤਾ ਜਿਵੇਂ ਕਿ ਕਿਸੇ ਬੰਦੇ ਦਾ ਖਾਸ ਨਾਮ ਹੋ ਗਿਆ ਜਿਵੇਂ ਮੇਰਾ ਨਾਮ ਸੁਮਨ ਆ ਇਹ ਕੀ ਆ ਸੁਮਨ ਕੀ ਆ ਨਾਊਨ ਆ ਠੀਕ ਹੈ ਕਿਸੇ ਸ਼ਹਿਰ ਦਾ ਖਾਸ ਨਾਮ ਹੋ ਗਿਆ ਮੰਨ ਲਓ ਲੁਧਿਆਣਾ ਮੋਗਾ ਇਹ ਖਾਸ ਨਾਮ ਆ ਤੇ ਇਹ ਕੀ ਹੋ ਗਏ ਨਾਊਨ ਠੀਕ ਹੈ ਤੇ ਨਾਮ ਦੀ ਜਗ੍ਹਾ ਤੇ ਜਦੋਂ ਅਸੀਂ ਨਾਮ ਦੀ ਵਰਤੋਂ ਨਹੀਂ ਕਰਦੇ ਮੰਨ ਲਓ ਮੈਂ ਤੁਹਾਨੂੰ ਬੋਲਾਂ ਕਿ ਸੁਮਨ ਪੜਾਉਂਦੀ ਹੈ ਤਾਂ ਸੁਮਨ ਕੀ ਆ ਨਾਊਨ ਜੇਕਰ ਮੈਂ ਤੁਹਾਨੂੰ ਕਹਾਂ ਕਿ ਉਹ ਪੜਾਉਂਦੀ ਹੈ ਤਾਂ ਉਹ ਕੀ ਹੋ ਗਿਆ ਪੜਨਾਊਨ ਤਾਂ ਪੜਨਾਊਨ ਕੀ ਹੁੰਦਾ ਵਾ ਜਿਹੜਾ ਨਾਮ ਦੀ ਜਗ੍ਹਾ ਤੇ ਵਰਤਿਆ ਜਾਂਦਾ ਤਾਂ ਨਾਊਨ ਤੇ ਪੜਨਾਊਨ ਕੀ ਹੁੰਦੇ ਆ ਸਬਜੈਕਟ ਹੁੰਦੇ ਨੇ ਇਹ ਤਾਂ ਕਲੀਅਰ ਆ ਤੁਹਾਨੂੰ ਸਭ ਨੂੰ ਇਹਦੇ ਬਾਰੇ ਕੁਝ ਕੋਈ ਜ਼ਿਆਦਾ ਇਸ਼ੂ ਨਹੀਂ ਹੈਗਾ ਕਿ ਸਬਜੈਕਟ ਕਿਹੜੇ ਹੁੰਦੇ ਆ ਜਾਂ ਕਿਹੜੇ ਨਹੀਂ ਹੁੰਦੇ ਠੀਕ ਹੈ ਬਸ ਗੱਲ ਇਹ ਹੈ ਕਿ ਸਿੰਗੂਲਰ ਤੇ ਪਲੂਰਲ ਨੂੰ ਜਾਣਨਾ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ ਕਿ ਸਬਜੈਕਟ ਸਿੰਗੂਲਰ ਕਿਹੜੇ ਹੁੰਦੇ ਆ ਜੇ ਸਬਜੈਕਟ ਸਿੰਗੂਲਰ ਆ ਤਾਂ ਵਰਬ ਵੀ ਸਿੰਗੂਲਰ ਆਏਗੀ ਜੇ ਸਬਜੈਕਟ ਪਲੂਰਲ ਆ ਤਾਂ ਵਰਬ ਵੀ ਪਲੂਰਲ ਆਵੇਗੀ ਠੀਕ ਹੈ ਇਸ ਕਰਕੇ ਤੁਸੀਂ ਧਿਆਨ ਰੱਖਣਾ ਤਾਂ ਹੁਣ ਮੈਂ ਸਬਜੈਕਟ ਦੀ ਗੱਲ ਕਰ ਰਹੀ ਹਾਂ ਸਬਜੈਕਟ ਸਿੰਗੂਲਰ
ਤਾਂ ਵੈਸੇ ਹੀ ਕਿ ਜਿਹੜੀ ਸੈਂਸ ਆਪਾਂ ਦੇਖਦੇ ਆ ਤਾਂ ਉਹ ਤਾਂ ਇੱਕ ਸਿੰਗਲ ਬੰਦੇ ਲਈ ਬਣ ਰਹੀ ਆ ਆਈ, ਪਰ ਇਹ ਹਮੇਸ਼ਾ ਹੁਣ ਹੁੰਦਾ, ਇਹ ਤੁਸੀਂ ਕਦੇ ਗਲਤੀ ਨਹੀਂ ਕਰਦਾ। ਇਸ ਤੋਂ ਬਿਨਾਂ ਬਾਕੀ ਜੋ ਵੀ ਆ ਹੀ ਸ਼ੀ ਇਹ ਸਾਰੇ ਕੀ ਹੋ ਗਏ ਸਿੰਗੂਲਰ ਦੇ ਵਿੱਚ ਆ ਜਾਂਦੇ ਆ, ਠੀਕ ਹੈ, ਜੋ ਵੀ ਬਾਕੀ ਬਚਦੇ ਆ ਇਹਨਾਂ ਤੋਂ ਬਿਨਾਂ। ਤੇ ਇਸ ਤੋਂ ਬਾਅਦ ਆਪਾਂ ਬਾਕੀ ਉਹਨਾਂ ਦੇ ਵਿੱਚ ਵੀ ਕਵਰ ਕਰ ਲੈਂਦੇ ਹਾਂ ਵਰਗ ਦੀ। ਹੁਣ ਮੈਂ ਵਰਗ ਦੀ ਗੱਲ ਕਰਦੀ ਹਾਂ, ਠੀਕ ਹੈ, ਵਰਗ ਦੀ ਗੱਲ ਕਰਦੀ ਹਾਂ। ਵਰਗ ਦੇ ਵਿੱਚ ਕੀ ਆ, ਵਰਗ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਹੁੰਦੀ ਆ ਹੈਲਪਿੰਗ ਵਰਗ ਤੇ ਇੱਕ ਹੁੰਦੀ ਆ ਮੇਨ ਵਰਗ। ਹੈਲਪਿੰਗ ਵਰਗ ਕਿਹੜੀ ਹੁੰਦੀ ਆ, ਜਿਵੇਂ ਇਸ ਐਮ ਆਰ ਵੀ ਕੋਸ ਵਰਗ, ਠੀਕ ਹੈ, ਇਸ ਤੋਂ ਇਲਾਵਾ ਹੈਸ ਹੈਡ, ਇਹ ਸਾਰੇ ਨੇ ਹੈਲਪਿੰਗ ਵਰਗ। ਇਸ ਤੋਂ ਇਲਾਵਾ ਡੂ ਡਜ਼ ਡਿਡ, ਇਹ ਸਾਰੀਆਂ ਹੈਲਪਿੰਗ ਵਰਗ। ਹੁਣ ਗੱਲ ਇਹ ਹੁੰਦੀ ਆ ਕਿ ਮੈਂ ਤੁਹਾਨੂੰ ਬੋਲਿਆ ਸੀ ਕਿ ਜੇਕਰ ਨਾ ਸਬਜੈਕਟ ਸਿੰਗੂਲਰ ਹੈ ਤਾਂ ਵਰਗ ਵੀ ਸਿੰਗੂਲਰ ਹੋਊਗੀ, ਜੇ ਸਬਜੈਕਟ ਸਿੰਗੂਲਰ ਹੈ ਤਾਂ ਵਰਗ ਵੀ ਸਿੰਗੂਲਰ ਹੋਊਗੀ। ਹੁਣ ਇਹਨਾਂ ਦੇ ਵਿੱਚ ਸਿੰਗੂਲਰ ਕਿਹੜੀ ਆ, ਸਿੰਗੂਲਰ ਹੈਗੀ ਆ ਜਿਹਦੇ ਬਦਲੇ ਐਸ ਲੱਗੀ ਆ, ਸਮਝ ਲਓ ਅਸੀਂ ਇਸ ਵਾਸ ਹੈਸ ਡਜ਼, ਇਹ ਸਾਰੀਆਂ ਕੀ ਆ ਸਿੰਗੂਲਰ ਆ। ਤੇ ਪਲੂਰਲ ਕਿਹੜੀਆਂ, ਇਹਦੇ ਵਿੱਚੋਂ ਸਾਰੀਆਂ ਨਹੀਂ ਆ, ਕਦੇ ਵੀ ਇਹ ਨਹੀਂ ਸੋਚਣਾ ਕਿ ਜਿਹੜੀਆਂ ਬਚਣੀਆਂ ਉਹ ਹੋਣਗੀਆਂ। ਜਿਹੜੇ ਇਹਦੇ ਵਿੱਚੋਂ ਆਰ ਆਰ, ਮੈਂ ਇੱਥੇ ਪੀ ਪਾ ਦਿੰਦੀ ਹਾਂ ਉੱਪਰ, ਇਹ ਵੀ ਪਲੂਰਲ ਵਰ ਪਲੂਰਲ ਆ, ਠੀਕ ਹੈ। ਇਸ ਤੋਂ ਇਲਾਵਾ ਹੈ ਆ ਜਿਹੜਾ ਇਹ ਪਲੂਰਲ ਆ, ਠੀਕ ਹੈ, ਡਿਡ ਆ ਜਿਹੜਾ ਡੂ ਆ ਜਿਹੜਾ ਇਹ ਪਲੂਰਲ ਆ, ਇਹ ਪਲੂਰਲ ਆ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਵੀ ਬਚ ਗਏ ਜਿਵੇਂ ਐਮ, ਕੋਈ ਕੀ ਬੱਚਿਆਂ ਦੇ ਵਿੱਚ ਹੈਡ ਤੇ ਡਿਡ, ਇਹ ਹੈਗੇ ਆ ਸਾਰੇ, ਇਹ ਨਾ ਤਾਂ ਸਿੰਗੂਲਰ 'ਚ ਆਉਂਦੇ ਆ ਨਾ ਪਲੂਰਲ 'ਚ ਆਉਂਦੇ ਆ, ਸੋ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਆਪਾਂ ਗੱਲ ਕਰਦੇ ਹਾਂ ਮੇਲ ਵਰਗ ਦੀ। ਮੇਲ ਵਰਗ ਕੀ ਆ, ਜਿਹੜੀ ਹੁੰਦੀ ਤੁਹਾਨੂੰ ਦੱਸਿਆ ਕਿਰਿਆ, ਮੇਲ ਵਰਗ ਉਹ ਹੁੰਦੀ ਆ ਜਿਹਦੇ 'ਤੇ ਜਿਹੜੀ ਕਿਰਿਆ ਅਸੀਂ ਕਰ ਰਹੇ ਹਾਂ, ਜਿਵੇਂ ਖੇਡਣਾ ਪਲੇ, ਸੌਣਾ ਸਲੀਪ, ਖਾਣਾ ਈਟ, ਠੀਕ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਵੀ ਵਰਗ ਆ ਜਾਂਦੀਆਂ, ਬਾਈ ਮੇਲ ਵਰਗ ਆ ਜਾਂਦੀਆਂ ਜਿਹਦੇ ਵਿੱਚ ਕਿਰਿਆ ਆ ਜਾਂਦੀ ਆ। ਸੋ ਹੁਣ ਆਪਾਂ ਐਮ ਸੀ ਕਿਊ ਕਰਨ ਵਾਲੇ ਹਾਂ। ਐਮ ਸੀ ਕਿਊ ਮੈਂ ਤੁਹਾਨੂੰ ਉਹ ਕਰਵਾਉਣੀ ਆ ਜਿਹੜੇ ਅਲੱਗ ਅਲੱਗ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਰਿਪੀਟ ਹੋ ਚੁੱਕੇ ਆ, ਪਰ ਐਮ ਸੀ ਕਿਊ ਕਰਨ ਤੋਂ ਪਹਿਲਾਂ ਇਹ ਵਰਗ ਜਿਹੜੀਆਂ ਜੋ ਮੇਨ ਮੈਂ ਤੁਹਾਨੂੰ ਦੱਸਦੀ ਹਾਂ, ਪਰ ਤੁਸੀਂ ਦੇਖਿਆ ਹੋਣਾ ਐਗਜ਼ਾਮ ਦੇ ਵਿੱਚ ਜਾ ਕੇ ਕਈ ਵਾਰ ਇੱਦਾਂ ਦੇ ਐਮ ਸੀ ਕਿਊ ਆ ਜਾਂਦੇ ਜਿਹੜੇ ਸਭ ਤੋਂ ਸੌਲਵ ਨਹੀਂ ਹੁੰਦੇ, ਤਾਂ ਉਹਦੇ ਲਈ ਪੰਜ ਕੁ ਸਟੈਪ ਆ ਕਿ ਇੱਕ ਜਿਹੜੀਆਂ ਮੋਡਲ ਵਰਗ ਆ, ਮਤਲਬ ਅਲੱਗ ਅਲੱਗ ਟਾਈਪਸ ਦੀਆਂ ਪੰਜ ਸਟੈਪ ਆ ਗਏ ਕਿ ਇਸ ਵਰਗ ਦੇ ਵਿੱਚ ਤੁਸੀਂ ਉਹਨੂੰ ਸਿੰਗੂਲਰ ਹੀ ਮੰਨ ਕੇ ਚੱਲਣਾ ਵਾ ਸੈਂਟੈਂਸ ਨੂੰ, ਤਾਂ ਉਹ ਮੈਂ ਤੁਹਾਨੂੰ ਅੱਗੇ ਸਮਝਾਉਂਦੀ ਹਾਂ। ਹਾਂਜੀ, ਕਿ ਕੁਝ ਇਸ ਤਰ੍ਹਾਂ ਦੀਆਂ ਵਰਗ ਵੀ ਹੁੰਦੀਆਂ, ਜਿਵੇਂ ਐਗਜ਼ੋਕਰੀਸ ਵਰਗ ਦੀ ਗੱਲ ਹੋ ਗਈ, ਇਹਦੇ ਵਿੱਚ ਉਹ ਵਰਗ ਆ ਜਾਂਦੀਆਂ ਜਿਹੜੀਆਂ ਟੈਂਸ ਦੇ ਵਿੱਚ ਹੁੰਦੀਆਂ, ਜ਼ਿਆਦਾਤਰ ਟੈਂਸ ਵਿੱਚ ਯੂਜ ਹੁੰਦੀਆਂ, ਜਿਵੇਂ ਇਸ ਐਮ ਆਰ ਡੂ ਡਿਡ, ਠੀਕ ਹੈ, ਇਸ ਤੋਂ ਇਲਾਵਾ ਵਾਸ ਵਰ ਹੈਜ ਹੈ, ਠੀਕ ਹੈ। ਇਹ ਵਰਗ ਇਹਦੇ ਵਿੱਚ ਕੀ ਆ, ਸਬਜੈਕਟ ਆ ਜਿਹੜਾ ਸਾਡਾ, ਚਾਹੇ ਸਿੰਗੂਲਰ ਹੋਵੇ ਚਾਹੇ ਪਲੂਰਲ ਹੋਵੇ, ਤਾਂ ਇਹ ਵਰਗ ਐਜ਼ ਇਟ ਇਜ਼ ਹੀ ਲੱਗਣੀਆਂ, ਠੀਕ ਹੈ, ਇਹਨਾਂ ਦੇ ਵਿੱਚ ਅਸੀਂ ਕੁਛ ਵੀ ਚੇਂਜ ਨਹੀਂ ਕਰਨਾ। ਜੋ ਸੈਂਟੈਂਸ ਦੇ ਵਿੱਚ ਦਿੱਤੀ ਹੋਈ ਹੈ ਤੁਹਾਨੂੰ ਵਰਗ, ਉਹਨੂੰ ਤੁਸੀਂ ਐਜ਼ ਇਟ ਇਜ਼ ਹੀ ਲੈ ਲੈਣਾ ਵਾ ਇਹਨਾਂ ਦੇ ਵਿੱਚੋਂ ਜੋ ਵੀ ਦਿੱਤੀ ਹੋਈ ਆ, ਠੀਕ ਹੈ। ਹੁਣ ਆ ਗਈ ਮਾਡਲ ਵਰਗ। ਮਾਡਲ ਵਰਗ ਦੇ ਵਿੱਚ ਮਾਡਲ ਵਰਗ ਕਿਹੜੀ ਹੁੰਦੀ ਹੈ, ਜਿਵੇਂ ਤੁਸੀਂ ਸੁਣਿਆ ਹੋਣਾ ਸ਼ੁੱਡ, ਠੀਕ ਹੈ, ਗੁੱਡ, ਕੈਨ, ਠੀਕ ਹੈ, ਇਸ ਤਰ੍ਹਾਂ ਦੀਆਂ ਵਰਗ ਜਿਹੜੀਆਂ ਤੁਸੀਂ ਹੋਰ ਵੀ ਬਹੁਤ ਹੁੰਦੀਆਂ ਸੁਣਿਆ, ਸ਼ੁੱਡ ਸ਼ੁੱਡ ਗੁੱਡ ਕੈਨ, ਇਹਨਾਂ ਦੇ ਵਿੱਚ ਕੀ ਆ, ਕਦੇ ਵੀ ਐਸ ਈ ਐਸ ਆਈ ਈ ਐਸ ਯੂਜ਼ ਨਹੀਂ ਹੁੰਦਾ, ਇਹ ਅਸੀਂ ਸਿੰਗੂਲਰ ਵਰਗ ਦੇ ਨਾਲ ਯੂਜ਼ ਕਰਦੇ ਹਾਂ। ਜਦੋਂ ਸਾਨੂੰ ਸਬਜੈਕਟ ਸਿੰਗੂਲਰ ਦਿੱਤਾ ਤਾਂ ਅਸੀਂ ਵਰਗ ਦੇ ਨਾਲ ਯੂਜ਼ ਕਰਦੇ ਹਾਂ ਐਸ ਈ ਐਸ ਆਈ ਈ ਐਸ, ਪਰ ਜਿੱਥੇ ਵੀ ਸ਼ੁੱਡ ਕੁੱਡ ਕੈਨ ਦੀ ਗੱਲ ਹੋ ਗਈ ਤਾਂ ਉੱਥੇ ਅਸੀਂ ਐਸ ਈ ਐਸ ਆਈ ਈ ਐਸ ਨਹੀਂ ਯੂਜ਼ ਕਰਨਾ। ਚਾਹੇ ਮੈਂ ਇਸ ਤਰ੍ਹਾਂ ਲਿਖਦਾ ਕਿ ਯੂ ਸ਼ੁੱਡ ਗੋ, ਚਾਹੇ ਮੈਂ ਲਿਖਦਾ ਹੀ ਸ਼ੁੱਡ ਗੋ, ਠੀਕ ਹੈ, ਤਾਂ ਇਹਦੇ ਵਿੱਚ ਕੀ ਆ, ਜਦੋਂ ਵੀ ਸ਼ੁੱਡ ਕੁੱਡ ਕੈਨ ਦੀ ਗੱਲ ਹੋ ਗਈ ਤਾਂ ਤੁਸੀਂ ਐਸ ਈ ਐਸ ਆਈ ਐਸ ਨਹੀਂ ਯੂਜ਼ ਕਰਨਾ। ਉਸ ਤੋਂ ਬਾਅਦ ਆ ਗਏ ਇਨਡੈਫੀਨੇਟ ਪੜਨਾਮ। ਇਨਡੈਫੀਨੇਟ ਪੜਨਾਮ ਕਿਹੜੇ ਹੁੰਦੇ ਆ, ਜਿਵੇਂ ਮੰਨ ਕੇ ਚਲੋ ਤੁਸੀਂ ਦੇਖਿਆ ਹੋਣਾ ਐਵਰੀ ਬੋਡੀ ਲਿਖਿਆ, ਠੀਕ ਹੈ, ਐਵਰੀ ਐਵਰੀਥਿੰਗ ਐਵਰੀ ਬੋਡੀ, ਕੁਝ ਹੋਰ ਵੀ ਇਸ ਤਰ੍ਹਾਂ ਦੇ ਕਾਫੀ ਸੈਂਟੈਂਸ ਜਾਂ ਇਸ ਤਰ੍ਹਾਂ ਦੇ ਵਰਡ ਆ ਜਾਂਦੇ ਆ ਸਮਥਿੰਗ, ਤਾਂ ਇਹਨਾਂ ਦੇ ਵਿੱਚ
ਇਹਨਾਂ ਦੇ ਵਿੱਚ ਜਿਹੜੀ ਵਰਬ ਆ ਸਬਜੈਕਟ ਚਾਹੇ ਸਿੰਗੂਲਰ ਆ ਚਾਹੇ ਪਲੂਰਲ ਆ ਬਸ ਵਰਬ ਦੇ ਨਾਲ ਐਸ ਈ ਐਸ ਜਾਂ ਆਈ ਈ ਐਸ ਲੱਗੂਗਾ ਠੀਕ ਹੈ ਪਰ ਸਬਜੈਕਟ ਹੈ ਜਿਹੜਾ ਹਾਂਜੀ ਹੁੰਦੀ ਆ ਜਦੋਂ ਤੁਹਾਡੇ ਕੋਲੇ ਸੈਂਟੈਂਸ ਦੇ ਵਿੱਚ ਦੋ ਸਿੰਗੂਲਰ ਸਬਜੈਕਟ ਹੋਣ ਤੇ ਉਹਨਾਂ ਦੇ ਸੈਂਟਰ ਦੇ ਵਿੱਚ ਐਡ ਪਾਇਆ ਹੋਵੇ ਤਾਂ ਤੁਸੀਂ ਇਹਨੂੰ ਪਲੂਰਲ ਮੰਨੋਗੇ ਠੀਕ ਹੈ ਇਸ ਸਬਜੈਕਟ ਨੂੰ ਫਿਰ ਕੀ ਮੰਨੋਗੇ ਪਲੂਰਲ ਮੰਨੋਗੇ ਬਟ ਜਦੋਂ ਤੁਹਾਡੇ ਕੋਲੇ ਦੋ ਸਿੰਗੂਲਰ ਸਬਜੈਕਟ ਹੀ ਹੋਣ ਜਿਵੇਂ ਰਾਮ ਤੇ ਸ਼ਾਮ ਠੀਕ ਹੈ ਮੈਂ ਇਹਨਾਂ ਦੇ ਵਿੱਚ ਔਰ ਲਗਾ ਦਵਾਂ ਤਾਂ ਇੱਥੇ ਤੁਸੀਂ ਇਹਨਾਂ ਨੂੰ ਸਿੰਗੂਲਰ ਸਬਜੈਕਟ ਹੀ ਰੀਡ ਕਰੋਗੇ ਬਟ ਜਦੋਂ ਮੰਨ ਕੇ ਚਲੋ ਹੁਣ ਮੈਂ ਬੋਲੂੰਗੀ ਇੱਥੇ ਮੋਮ ਐਂਡ ਡੈਡ ਠੀਕ ਹੈ ਮੋਮ ਐਂਡ ਡੈਡ ਜਦੋਂ ਜ਼ਿਆਦਾ ਸਾਰੇ ਕੈਪੀਟਲ ਕਰ ਲੈਂਦੇ ਹੁੰਦੇ ਆ ਜਾਂ ਅਸੀਂ ਸਾਰੇ ਸਮਾਲ ਰੱਖ ਲੈਂਦੇ ਨੇ ਲੈਟਰ ਇਹ ਤਾਂ ਚਲੋ ਵੈਸੇ ਆਪਣੇ ਸਮਝਣ ਦੀ ਗੱਲ ਆਪਾਂ ਮੇਨ ਕਰ ਲੈਂਦੇ ਆ ਜਿਵੇਂ ਮੈਂ ਇੱਕ ਤਾਂ ਮੋਮ ਐਂਡ ਡੈਡ ਮੋਮ ਐਂਡ ਡੈਡ ਇੱਥੇ ਕੀ ਆ ਸਬਜੈਕਟ ਕੀ ਆ ਮੋਮ ਡੈਡ ਬਟ ਇਹਨਾਂ ਦੇ ਵਿੱਚ ਕਰ ਕੇ ਆ ਗਿਆ ਐਂਡ ਜਦੋਂ ਐਂਡ ਆ ਗਿਆ ਤਾਂ ਉਹਨੂੰ ਅਸੀਂ ਪਲੂਰਲ ਰੀਡ ਕਰਨਾ ਵਾ ਜਦੋਂ ਤੁਹਾਡੇ ਕੋਲੇ ਰਾਮ ਸ਼ਾਮ ਲਿਖਿਆ ਜ਼ਰੂਰੀ ਨਹੀਂ ਰਾਮ ਸ਼ਾਮ ਲਿਖਿਆ ਕੋਈ ਵੀ ਨਾਮ ਲਿਖਿਆ ਕੁਛ ਵੀ ਲਿਖਿਆ ਉਹਦੇ ਸੈਂਟਰ ਦੇ ਵਿੱਚ ਔਰ ਆ ਗਿਆ ਉਸ ਸਮੇਂ ਸਿੰਗੂਲਰ ਹੀ ਲੈ ਕੇ ਚੱਲਣਾ ਕਲੀਅਰ ਹੋਇਆ ਜਿਵੇਂ ਇੱਥੇ ਤੁਸੀਂ ਲਿਖ ਲਓ ਮਾਈ ਮੋਮ ਐਂਡ ਡੈਡ ਆਰ ਪ੍ਰਾਊਡ ਆਫ ਮੀ ਠੀਕ ਹੈ ਤੇ ਜਾਂ ਫਿਰ ਰਾਮ ਔਰ ਸ਼ਾਮ ਕਮਿੰਗ ਇਨ ਟੁਮੋਰੋ ਤੇ ਕਮਿੰਗ ਇਨ ਟੁਮੋਰੋ ਤੇ ਅੱਗੇ ਕੇ ਗਰੁੱਪ ਨਾਮ ਕਿਹੜੇ ਹੁੰਦੇ ਆ ਗਰੁੱਪ ਨਾਮ ਜਦੋਂ ਮੰਨ ਕੇ ਚਲੋ ਟੀਮ ਇਕੱਠ ਵੱਜ ਕੇ ਨਾਮ ਬੋਲਦੇ ਨੇ ਇਹਨਾਂ ਨੂੰ ਅਸੀਂ ਪੰਜਾਬੀ ਦੇ ਵਿੱਚ ਠੀਕ ਹੈ ਫਰਨੀਚਰ ਤਾਂ ਇਹ ਸਾਰੇ ਕੀ ਹੋ ਗਏ ਇਹ ਕੀ ਹੁੰਦੇ ਆ ਗਰੁੱਪ ਨਾਮ ਹੁੰਦੇ ਆ ਤੇ ਇਹਨਾਂ ਨੂੰ ਅਸੀਂ ਸਿੰਗੂਲਰ ਹੀ ਰੀਡ ਕਰਨਾ ਠੀਕ ਹੈ ਧਿਆਨ ਰੱਖੋ ਗਰੁੱਪ ਨਾਮ ਦੇਖ ਕੇ ਸਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਦੀ ਗੱਲ ਹੋ ਰਹੀ ਹੈ ਇਸ ਕਰਕੇ ਅਸੀਂ ਪਰ ਮਤਲਬ ਇਹਦੇ ਵਿੱਚ ਬਹੁਤ ਜ਼ਿਆਦਾ ਦੀ ਗੱਲ ਹੋ ਰਹੀ ਹੈ ਇਸ ਕਰਕੇ ਨੂੰ ਪਲੂਰਲ ਲੈ ਕੇ ਚੱਲਾਂਗੇ ਇਸ ਤਰ੍ਹਾਂ ਨਹੀਂ ਲੈ ਕੇ ਚੱਲਣਾ ਜਦੋਂ ਵੀ ਗਰੁੱਪ ਨਾਮ ਦੀ ਗੱਲ ਹੋਗੀ ਉਸ ਸਮੇਂ ਤੁਸੀਂ ਇਸ ਨੂੰ ਸਿੰਗੂਲਰ ਹੀ ਰੀਡ ਕਰੋਗੇ ਸਬਜੈਕਟ ਨੂੰ ਕਲੀਅਰ ਹੋਇਆ ਹੁਣ ਅਸੀਂ ਕਰਦੇ ਹਾਂ ਐਮਸੀਕਿਊ ਜਿਹੜੇ ਅਲੱਗ ਅਲੱਗ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਆ ਚੁੱਕੇ ਨੇ ਹਾਂਜੀ ਹੁਣ ਅਸੀਂ ਕਰਨ ਵਾਲੇ ਹਾਂ ਐਮਸੀਕਿਊ ਜਦੋਂ ਵੀ ਐਮਸੀਕਿਊ ਦੀ ਗੱਲ ਹੋਵੇ ਤਾਂ ਸਭ ਤੋਂ ਪਹਿਲਾਂ ਜਦੋਂ ਅਸੀਂ ਐਗਜ਼ਾਮ ਦੇ ਵਿੱਚ ਬੈਠੇ ਹੁੰਦੇ ਹਾਂ ਸਾਡੀ ਆਦਤ ਹੁੰਦੀ ਹੈ ਟਰਾਂਸਲੇਟ ਕਰਕੇ ਦੇਖਣ ਦੀ ਜਦੋਂ ਅਸੀਂ ਟਰਾਂਸਲੇਟ ਕਰਦੇ ਹਾਂ ਨਾ ਤਾਂ ਉਸ ਸਮੇਂ ਅਸੀਂ ਗ੍ਰਾਮਰ ਦੇ ਰੂਲ ਦੇ ਵਿੱਚ ਮਿਸਟੇਕ ਕਰ ਦਿੰਦੇ ਹਾਂ ਜ਼ਿਆਦਾ ਚਾਂਸਸ ਬਣ ਜਾਂਦੇ ਆ ਤੁਸੀਂ ਕੀ ਹੈ ਬਸ ਧਿਆਨ ਰੱਖਣਾ ਕਿ ਹੁਣ ਅਸੀਂ ਸਬਜੈਕਟ ਵਰਬ ਐਗਰੀਮੈਂਟ ਕਰ ਰਹੇ ਹਾਂ ਤਾਂ ਤੁਹਾਡਾ ਫੋਕਸ ਸਿਰਫ ਤੇ ਸਿਰਫ ਸਬਜੈਕਟ ਤੇ ਹੋਣਾ ਚਾਹੀਦਾ ਜੇਕਰ ਸਬਜੈਕਟ ਸਿੰਗੂਲਰ ਆ ਤਾਂ ਵਰਬ ਵੀ ਸਿੰਗੂਲਰ ਆਵੇਗੀ ਜੇਕਰ ਸਬਜੈਕਟ ਪਲੂਰਲ ਆ ਤਾਂ ਵਰਬ ਵੀ ਪਲੂਰਲ ਆਵੇਗੀ ਨੋਰਮਲ ਤਾਂ ਅਸੀਂ ਪਛਾਣ ਲੈਂਦੇ ਹਾਂ ਪਰ ਕਈ ਵਾਰ ਥੋੜ੍ਹਾ ਬਹੁਤਾ ਧਿਆਨ ਰੱਖਣਾ ਪੈਂਦਾ ਅਤੇ ਉਹ ਧਿਆਨ ਤੁਸੀਂ ਕਿੱਥੇ ਰੱਖਣਾ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੀ ਐਮ ਸੀ ਕਿਊ ਦੀ ਪ੍ਰੈਕਟਿਸ ਦੇ ਵਿੱਚ ਨੀਦਰ ਯੂ ਨੋਰ ਯੂਅਰ ਸਿਸਟਰ ਸ਼ੁੱਡ ਡੈਂਸ ਟੂ ਦੈਮ ਵੈਸੇ ਤਾਂ ਸਾਨੂੰ ਪੜ੍ਹਨ ਤੋਂ ਮੀਨਿੰਗ ਕਲੀਅਰ ਹੋ ਜਾਂਦਾ ਵਾ ਕਿ ਇੱਥੇ ਤੈਨੂੰ ਅਤੇ ਤੇਰੀ ਸਿਸਟਰ ਨੂੰ ਇਹ ਨਹੀਂ ਕਹਿਣਾ ਚਾਹੀਦਾ ਸੀ ਠੀਕ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖੋ ਕਿ ਤੁਸੀਂ ਸਭ ਤੋਂ ਪਹਿਲਾਂ ਜੇਕਰ ਤੁਹਾਨੂੰ ਟਰਾਂਸਲੇਟ ਤੁਹਾਨੂੰ ਸਮਝ ਆ ਰਿਹਾ ਮੀਨਿੰਗ ਤਾਂ ਠੀਕ ਹੈ ਨਹੀਂ ਤੁਸੀਂ ਟਰਾਂਸਲੇਟ ਦੇ ਮਾਮਲੇ ਦੇ ਵਿੱਚ ਨਹੀਂ ਪੈਣਾ ਤੁਸੀਂ ਦੇਖੋ ਕਿ ਇੱਥੇ ਸਬਜੈਕਟ ਕਿਹੜਾ ਵਾ ਹੁਣ ਵੈਸੇ ਵੀ ਸ਼ੁੱਡ ਦੀ ਗੱਲ ਹੋਈ ਹੈ ਮੈਂ ਤੁਹਾਨੂੰ ਬਹੁਤ ਵਾਰ ਦੱਸ ਚੁੱਕੀ ਹਾਂ ਉੱਪਰ ਵੀ ਸ਼ੁੱਡ ਯਾਨੀ ਕਿ ਮਾਡਲ ਵਰਬ ਜਦੋਂ ਵੀ ਮਾਡਲ ਵਰਬ ਹੋਵੇ ਤਾਂ ਸਿੰਗੂਲਰ ਜਾਂ ਪਲੂਰਲ ਹੋਵੇ ਤਾਂ ਗੱਲ ਸੇਮ ਹੀ ਰਹਿੰਦੀ ਆ ਮਤਲਬ ਮਾਡਲ ਵਰਬ ਆ ਜਿਹੜੀ ਉਹ ਸੇਮ ਰਹਿਣੀ ਆ ਅਤੇ ਉਹਦੇ ਤੋਂ ਬਾਅਦ ਡਾਇਰੈਕਟ ਫਸਟ ਫਾਰਮ ਆਫ ਵਰਬ ਆ ਜਾਂਦੀ ਆ ਤਾਂ ਹੁਣ ਸ਼ੁੱਡ ਤੋਂ ਬਾਅਦ ਫਸਟ ਫਾਰਮ ਆਫ ਵਰਬ ਕਿਹੜੀ ਪਈ ਹੈ ਇਹਦੇ ਵਿੱਚ ਟੋਕ ਆਪਸ਼ਨ ਨੰਬਰ ਏ ਇਜ਼ ਦਾ ਰਾਈਟ ਆਨਸਰ ਇੱਥੇ ਨੀਦਰ ਯੂ ਨੋਰ ਯੂਅਰ ਸਿਸਟਰ ਲਿਖਿਆ ਨਾ ਨੀਦਰ ਨੋਰ ਈਦਰ ਔਰ ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜਿੱਥੇ ਵੀ ਤੁਹਾਨੂੰ ਨੀਦਰ ਨੋਰ ਮਿਲ ਜੇ ਜਦੋਂ ਵੀ ਦੋ ਪਰਸਨ ਹੋਣ ਨੀਦਰ ਨੋਰ ਮਿਲ ਜੇ ਨੀਦਰ ਨੋਰ ਨਾਲ ਜੁੜੇ ਹੋਣ ਜਾਂ ਈਦਰ ਔਰ ਨਾਲ ਜੁੜੇ ਹੋਣ ਤਾਂ ਹੈਲਪਿੰਗ ਵਰਬ ਨਾਊਨ ਜਾਂ ਪੜਨਾਊਨ ਦੇ ਅਕੋਰਡਿੰਗ ਹੀ ਹੁੰਦੀ ਆ ਠੀਕ ਹੈ ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ ਹਾਂਜੀ ਨੈਕਸਟ ਹੈ 20 ਈਅਰਸ ਦਾ ਮਿਨੀਮਮ ਏਜ ਟੂ ਫਿਲ
दिस फॉर्म इंग्लिश फॉर्म, देखो कोई फॉर्म फिल करना तो उन्होंने थोड़ा कंडीशन देती है कि इस फॉर्म नू फिल करन दे लई घट्टो घट तुहाडी उम्र 20 साल की होनी चाहिए आ। हुण जदों तुसीं इत्थे देखोगे तुहानू पता लग रहा कि जिहड़ा तुहाडा सबजैक्ट आ इत्थे जीयर्स लिखिया मतलब प्लूरल आ, ठीक है। तो जदों भी टाइम दिता हो तो गल यूनिट के हो रही होनिट मतलब हों एक चीज़ के सिंगू तो उत्थे जिहड़ा सबजैक्ट आ हमेशा असं सिंगुलर मन के ही चलना। हुण मतलब दसता वो कंडीशन तो इतने एक चीज़ से दिती हुई है ना, यूनिट तो दिती हुई है कि फिर ही तुम ये फॉर्म फिल कर सकते हो, मतलब एक यूनिट पर गल हो रही है। तो ये की है फिर असं सबजैक्ट इतने प्लूरल ही लैके चलना, तो प्लू मतलब सिंगुलर दे विच तुसी जो सबजैक्ट सिंगुलर आ तो वर्ब सिंगुलर चूज़ करनी है, तो दैट मीनस इतने हैव भी नहीं हो सकता, ठीक है। तो हुण इत्थे की बनूगा इज़ आएगा, ठीक है। ये तुसी ध्यान दे विच रखना 20 years is the minimum age to fill this English form, option B is the right answer, clear। next है आ बकेट ऑफ फ्लावर्स, हाँ जी फुलां दे गुलदस्ते दी गल हो रही है। जदों हुण इत्थे दो नाउन हो गए, ठीक है, जदों भी दो नाउन जां प्रनाउन दिता होवे, ठीक है, तो उहदे नाल दिता होवे तुहानू ऑफ, जदों भी दो नाउन जां प्रनाउन ऑफ नाल जुड़े होण तां वर्ब पहलां वाले नाउन जां प्रनाउन दे अकॉर्डिंग हुंदी आ। हुण इत्थे दो तुहानू सबजैक्ट किहड़े आ मिल रहे, एक बकेट ते एक फ्लावर्स मिल रहा वा, ठीक है। तो इहदे विच की आ तुहाडे कोले दो की दित्ते होए आ, नाउन जां प्रनाउन की गल होवे, ठीक है, जिहड़े दो नाउन आ जदों ऑफ दे नाल जुड़े होण जां दो प्रनाउन ऑफ दे नाल जुड़े होण तां वर्ब हमेशा तुसीं पहलां वाले दे अकॉर्डिंग ही चूज़ करनी आ। हुण देखो बकेट फ्लावर्स तां प्लूरल आ, ठीक है, मैं तुहानू बोल रही हाँ कि वर्ब पहलां वाले दे अकॉर्डिंग चूज़ करनी आ, तो बकेट की आ एक सिंगुलर आ, तो ये हुण वर्ब भी की आएगी सिंगुलर आएगी, ठीक है। तो आ बकेट ऑफ फ्लावर्स इज़ रिक्वायर्ड ऑफ द इवेंट, ऑप्शन नंबर डी इज़ द राइट आंसर है, इज़ क्लीयर होया। नैक्सट है आ पेयर ऑफ सॉक्स, हुण आ पेयर ऑफ सॉक्स की आ टू सबजैक्ट दिते हुए सानू, डैश बीन मिसिंग फॉर्म माई इंग्लिश वार्डरोब। तो आ पेयर ऑफ सॉक्स, देखो पेयर ऑफ सॉक्स की आ दो सबजैक्ट्स दिते हुए आ, जो दो सबजैक्ट दिते होण नाल ऑफ पाया होवे जां नाउन नाउन वगैरह की गल होवे तो उस समय वर्ब जिहड़ी पहले दे अकॉर्डिंग लगती है, इतने पेयर दे अकॉर्डिंग असी यूज़ करांगे, तो इतने बन रही है जी हैज़, ऑप्शन बी इतने राइट आंसर है। नैक्सट है, हाँ जी हुण अगे आ गया मच डैश वीन सैड इन द न्यूज़ रिपोर्ट। देखो जदों भी मच की गल होवे ना, मच की हुंदा सब तो पहला तो तुसी मैनू ये दसो, मच हुंदा वा अनकाउंटेबल नाउन, ठीक है, मच आ जिहड़ा यह अनकाउंटेबल नाउन नाउन दे लई यूज़ हुंदा वा, तो एक हुंदा मच तो एक हुंदा मैनी, मैनी आ जिहड़ा यह प्लूरल काउंटेबल नाउन लई यूज़ हुंदा वा, ठीक है। जदों भी अनकाउंटेबल, देखो अनकाउंटेबल नाउन की गल हो, अनकाउंटेबल नाउन की गल हो, यू सी एन लिख सकते अनकाउंटेबल नाउन की गल हो, उस दे नाल वर्ब हमेशा दे हमेशा ही सिंगुलर की गल होंगी है, ठीक है, सिंगुलर वर्ब यूज़ होंगी है इस दे नाल, तां मच हैज़ बीन आऊगा, ठीक है। तो ऑप्शन नंबर सी इतने राइट आंसर है। देखो सबजैक्ट इतने की बन रहा है मच, ठीक है, मच ते मैनी वैसे तो डिटरमिन होंगे आ डिटरमिनर, ठीक है, पर कदे कदे ये प्रनाउन के रूप में यूज़ होंगे आ, इस करके मच की है इतने अनकाउंटेबल नाउन लई यूज़ होंदा, ते अनकाउंटेबल नाउन आ जिहड़ा सिंगुलर वर्ब यूज़ होंदी आ, दे नाल मैनी आ जिहड़ा प्लूरल काउंटेबल नाउन लई यूज़ होंदा, ते इस करके दे नाल प्लूरल वर्ब जिहड़ी उह यूज़ होगी। नैक्सट है द इनफॉर्मेशन प्रोवाइडड टू यू रोंग डैश रोंग, ठीक है, द इनफॉर्मेशन प्रोवाइडड टू यू डैश रोंग। तो देखो इतने सबजैक्ट की बन रहा, सबजैक्ट इतने बन रहा वा सारे का सारा ही, द इनफॉर्मेशन प्रोवाइडड टू यू ये की बन रहा, एक क्लॉज बन रहा, क्लॉज आ, तो इस दे नाल वर्ब हमेशा ही सिंगुलर यूज़ होगी, ठीक है। तो सिंगुलर केड़ी है इतने, वर्ब भी नहीं आएगी, ठीक है, हैव बीन भी नहीं आएगी, तो इस तो इलावा इन्हों दे विचो वर्ब असी यूज़ करांगे कि जिहड़ी तू इनफॉर्मेशन दित्ती सी उह गलत आ, ऑप्शन बी इतने राइट आंसर है, ठीक है, वाज। नैक्सट है द कंपनी डैश ऑफ इट इज़ स्टैक होल्डर्स। तो द कंपनी, हुण देखो बेसिकली आइडिया की गल हो रही है, कोई आइडिया की गल हो रही है, तो ये बन रहा है प्रेजेंट इनडेफिनेट टेंस। तो प्रेजेंट इनडेफिनेट टेंस के हों सबजैक्ट
प्लस वर्ब की फस्ट फॉर्म उस दे नाल लगता एस और ई एस। ठीक है, ये भी तुसी ध्यान दे विच रखना। तो हुण आपां गल कर रहे हैं द कंपनी डैश ऑफ, तो हुण कंपनी द कंपनी की हो गया, इतने सबजैक्ट हो गया, सबजैक्ट दे नाल की लगनी है फस्ट फॉर्म ऑफ वर्ब, बट उहदे नाल की होना चाहिए एस और ई एस। तो इतने केड़ी बन रही है थिंक, थिंक्स। वैसे थिंक की ऑप्शन भी दिती है, पर मैं तुहानू दस्सिया कि प्रेजेंट इनडेफिनेट टेंस की गल हो रही है, तो इस करके असी की लावा एस वाल लगाया। ठीक है, नैक्सट है ईदर ऑफ द टू ड्रैसिज सैल डैश गुड। ईद जदों भी ईदर की गल हो, नीदर की गल हो, बोथ की गल हो, बोथ। ठीक है, ईदर नीदर और बोथ की गल हो, इन का प्रयोग सिर्फ दो दे लई यूज़ हुंदा, दो तो ज़्यादा लई नहीं इन्ह का प्रयोग किया जाता। ठीक है, ये तुसीं ध्यान दे विच रखना, दो तो ज़्यादा दे लई यूज़ नहीं किया जाता ईदर नीदर ते बोथ नूं। ठीक है, ये तुसीं हुण ध्यान दे विच रखना। तो इत्थे उहने बोलिया कि ईदर ऑफ द टू ड्रैसिज शैल डैश गुड, तो हुण की बन रहा इत्थे, मतलब दो दे लई यूज़ हुंदा तो एक तरह नाल सिंगुलर ही बन रहा वा। ठीक है, तो ऑप्शन की आ गई इतने लुक दी, ऑप्शन बी इतने राइट आंसर है। नैक्सट है अगे उन्हें बोलिया ईच एंड एवरी मैंबर डैंस टू वोट, ईच एंड एवरी मैंबर। देखो सेंटेंस दे विच ईच आ जाए जा एवरी आ जाए, तो इस तो बाद जिन्ने भी नाउन मर्जी आ जान ये हमेशा सिंगुलर ही रहेगा, तो वर्ब भी केड़ी यूज होगी सिंगुलर ही होगा। हुण देखो इत्थे लिखिया ईच एंड एवरी मैंबर, आपां इहनूं सेंस नूं की समझांगे कि इत्थे ज़्यादा दी गल हो रही आ, मतलब की आ प्लूरल दी गल हो रही आ, पर तुहानूं मैं दस रही हाँ कि चाहे ईच आ जाए चाहे एवरी आ जाए, उस तो बाद जिन्ने भी नाउन दिते होण तां उसनूं असीं सिंगुलर ही मन के चलांगे। ठीक है, तो इत्थे की आ हुण वर्ब भी सिंगुलर आएगी, तो इत्थे आएगा जी हैज़, ईच एंड एवरी मैंबर हैज़ टू वोट। नैक्सट है अ लार्ज नंबर ऑफ शोल्डरस डैश डेड फॉर द कंट्री। हाँ जी, अ लार्ज नंबर ऑफ शोल्डरस, हुण इत्थे शोल्डरस की हो रहा वा, किहदी गल हो रही है प्लूरल की गल हो रही है। ठीक है, तो वैसे तो इतने नंबर की गल करिए, नंबर भी एक सबजैक्ट बन रहा वा, बट जो सबजैक्ट है इतने ज़्यादातर फोकस कि करना सी शोल्डरस से करना वा, तो प्लूरल आ, तो इतने वर्ब भी प्लूरल यूज होगी, तो इतने वर्ब होगी हैव, ऑप्शन डी इतने राइट आंसर। ठीक है, तो देखो ध्यान नाल, अ लार्ज नंबर ऑफ शोल्डरस हैव डेड फॉर द कंट्री। नैक्सट है हाफ ऑफ द क्लास, हुण इतने ध्यान दो, हाफ ऑफ द क्लास लिखिया, हाफ ऑफ द क्लास लिखिया, इहदा मतलब ये नहीं गा कि स्टूडेंट्स की गल हो रही है, स्टूडेंट्स की हो गया प्लूरल हो गया, बट हाफ ऑफ द क्लास की हो गया सिंगुलर हो गया। ठीक है, हाफ ऑफ द क्लास डैश एम्प्टी, मतलब एम्प्टी मतलब होंगे खाली, भाई अद तो ज़्यादा क्लास है जी, अद्धी क्लास खाली आ। ठीक है, तो हाफ ऑफ द क्लास डैश एम्प्टी, हुण हाफ ऑफ द क्लास है तो सिंगुलर आ मतलब। ठीक है, इतने ना समझो कि ज़्यादा स्टूडेंट्स विच आ गए, हुण इतने स्टूडेंट्स तो मैनशन नहीं किया होया ना। नैक्सट है फिजिक्स, देखो हमेशा ही ध्यान रखना तुसीं, फिजिक्स की गल हो रही है। ठीक है, फिजिक्स एक सबजैक्ट आ, इतने कुछ सबजैक्ट इदा के होंगे आ जोड़े सूँ देखने तो लगता कि इन्होंने मगर एस पाई है शायद प्लूरल हो, पर तुसी देखो फिजिक्स की है एक सबजैक्ट का नाम आ, फिजिक्स डैश डिफिकल्ट टू अंडरसटैंड। वो कहें फिजिक्स आ जी इनू समझना औखा वा, तो फिजिक्स इज़ डिफिकल्ट टू अंडरसटैंड, ऑप्शन नंबर सी इतने राइट आंसर है। फिजिक्स की है एक सिंगुलर आ, इतने क्लीयर होया। नैक्सट है द क्वालिटी ऑफ फूड हेयर डैश गॉन डाउन, द क्वालिटी ऑफ फूड हेयर डैश गॉन डाउन। ठीक है, तो हुण देखो गॉन की गल हो रही है, गॉन गॉन, तो ये की है ये पैसिव वॉइस बनता वा। ठीक है, द क्वालिटी ऑफ फूड हेयर हैज़ गॉन डाउन, ऑप्शन बी इतने राइट आंसर है। बहुत सारे स्टूडेंट्स इतने इज सोचेंगे, इज त आएगा जो इज आएगा ना तो यह पैसिव वॉइस बन जाएगा, पैसिव वॉइस इतने साडा कोई मीनिंग नहीं बन रहा। ठीक है, इस करके इतने हैज़ आएगा, गॉन प्लस थर्ड फॉर्म ऑफ वर्ब लिखी हुई है। ठीक है, नैक्सट है माई मदर अलोंग विद अदर डैश वॉरिड,
ਜਦੋਂ ਵੀ ਸਿੰਗੂਲਰ ਨਾਊਨ ਹੋਵੇ, ਸਿੰਗੂਲਰ ਨਾਊਨ, ਮਾਈ ਮਦਰ ਸਿੰਗੂਲਰ ਆ, ਠੀਕ ਹੈ, ਸਿੰਗੂਲਰ ਨਾਊਨ, ਜਦੋਂ ਵੀ ਸਿੰਗੂਲਰ ਨਾਊਨ ਹੋਵੇ ਅਤੇ ਪਲੂਰਲ ਪ੍ਰਨਾਊਨ ਹੋਵੇ ਅਲੋਂਗ ਵਿਦ ਅਦਰਸ, ਠੀਕ ਹੈ, ਪਲੂਰਲ ਪ੍ਰਨਾਊਨ ਹੋਵੇ ਤਾਂ ਵਰਵ ਕਿਹੜੀ ਲੱਗੇਗੀ ਉੱਥੇ, ਦੱਸੋ ਜਲਦੀ ਨਾਲ, ਜਿਸ ਤਰ੍ਹਾਂ ਇਹ ਕੰਡੀਸ਼ਨ ਬਣ ਰਹੀ ਆ। ਦੇਖੋ ਧਿਆਨ ਦਿਓ, ਜਦੋਂ ਵੀ ਨਾਊਨ ਅਤੇ ਪ੍ਰਨਾਊਨ ਵਿਦ ਦੇ ਨਾਲ ਆ ਜਾਣ, ਵਿਦ ਦੇ ਨਾਲ ਆ ਜਾਣ, ਮੈਂ ਇੱਥੇ ਲਿਖ ਦਿੰਦੀ ਹਾਂ, ਜਦੋਂ ਵੀ ਨਾਊਨ ਅਤੇ ਪ੍ਰਨਾਊਨ ਵਿਦ ਪਾ ਕੇ ਆ ਜਾਣ ਜਾਂ ਫਿਰ ਅਲੋਂਗ ਵਿਦ ਪਾ ਕੇ ਆ ਜਾਣ, ਠੀਕ ਹੈ, ਜਾਂ ਫਿਰ ਟੂਗੈਦਰ ਵਿਦ ਨਾਲ ਆ ਜਾਣ। ਇਸ ਤੋਂ ਇਲਾਵਾ ਇੱਕ ਹੋਰ ਹੁੰਦਾ ਵਾ ਐਜ਼ ਵੈਲ ਐਜ਼, ਐਜ਼ ਵੈਲ ਐਜ਼ ਪਾ ਕੇ ਆ ਜਾਣ, ਠੀਕ ਹੈ। ਦੇਖੋ ਜਦੋਂ ਵੀ ਨਾਊਨ ਅਤੇ ਪ੍ਰਨਾਊਨ ਵਿਦ, ਅਲੋਂਗ ਵਿਦ, ਟੂਗੈਦਰ ਵਿਦ, ਐਜ਼ ਵੈਲ ਐਜ਼ ਨਾਲ ਜੁੜੇ ਹੋਣ ਤਾਂ ਵਰਬ ਪਹਿਲਾਂ ਵਾਲੇ ਨਾਊਨ ਦੇ ਅਕੋਰਡਿੰਗ ਹੀ ਆਵੇਗੀ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ। ਤਾਂ ਪਹਿਲਾਂ ਵਾਲਾ ਨਾਊਨ ਕਿਹੜਾ ਵਾ ਇੱਥੇ? ਮਾਈ ਮਦਰ, ਠੀਕ ਹੈ। ਤਾਂ ਮਾਈ ਮਦਰ ਕੀ ਬਣ ਰਿਹਾ? ਸਿੰਗੂਲਰ ਬਣ ਰਿਹਾ। ਤਾਂ ਵਰਬ ਵੀ ਕਿਹੜੀ ਲੱਗੇਗੀ? ਸਿੰਗੂਲਰ ਲੱਗੇਗੀ। ਤਾਂ ਇੱਥੇ ਵਰਬ ਆਵੇਗੀ ਜੀ ਵਾਜ਼। ਮਾਈ ਮਦਰ ਅਲੋਂਗ ਵਿਦ ਅਦਰ ਵਾਜ਼ ਵੋਰਿਡ। ਨੈਕਸਟ ਹੈ, ਨੈਕਸਟ ਉਹਨੇ ਬੋਲਿਆ ਸ਼ੀ ਡੈਸ਼ ਨੋਟ ਟੇਕ ਅ ਲੋਟ ਆਫ ਸਟ੍ਰੈਸ। ਹਾਂਜੀ, ਦੇਖੋ ਜਦੋਂ ਵੀ ਕਦੇ ਨੋਟ ਦੀ ਗੱਲ ਹੋਵੇ, ਮਤਲਬ ਇਹ ਨੈਗੇਟਿਵ, ਨੈਗੇਟਿਵ ਸੈਂਟੈਂਸ ਆ, ਠੀਕ ਹੈ। ਯੂ ਜਿਹੜਾ ਨੈਗੇਟਿਵ ਸੈਂਟੈਂਸ ਆ ਨਾ ਨੋਟ, ਤਾਂ ਨੋਟ ਤੋਂ ਪਹਿਲਾਂ ਹਮੇਸ਼ਾ ਹੀ ਅਸੀਂ ਹੈਲਪਿੰਗ ਵਰਬ ਲਿਖਦੇ ਹਾਂ, ਠੀਕ ਹੈ। ਨੋਟ ਇੱਕ ਨੈਗੇਟਿਵ ਸੈਂਟੈਂਸ ਆ, ਇਹਦੇ ਤੋਂ ਪਹਿਲਾਂ ਅਸੀਂ ਹਮੇਸ਼ਾ ਹੀ ਹੈਲਪਿੰਗ ਵਰਬ ਲਿਖਦੇ ਹਾਂ। ਅਤੇ ਜਿਹੜੀ ਨੀਡ ਆ, ਇਹਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਨਾ ਨੀਡ ਦੀ, ਕਿਉਂਕਿ ਨੀਡ ਹੀ ਆਵੇਗਾ, ਤਾਂ ਨੀਡ ਕੀ ਆ? ਸੈਮੀ ਮਾਡਲ ਵਰਬ ਆ। ਸੈਮੀ ਮਾਡਲ ਵਰਬ ਦਾ ਮਤਲਬ ਕੀ ਆ? ਇਹ ਹੈਲਪਿੰਗ ਵਰਬ ਵੀ ਹੁੰਦੀ ਆ ਅਤੇ ਮੇਨ ਵਰਬ ਵੀ ਹੁੰਦੀ ਆ। ਅਤੇ ਜਦੋਂ ਇਹਦਾ ਯੂਜ਼ ਅਸੀਂ ਮੇਨ ਵਰਬ ਦੀ ਤਰ੍ਹਾਂ ਕਰਨਾ ਵਾ, ਤਾਂ ਉਸ ਸਮੇਂ ਅਸੀਂ ਇਸਦੇ ਨਾਲ ਐਸ ਔਰ ਈ ਐਸ ਦਾ ਯੂਜ਼ ਕਰਾਂਗੇ। ਬਟ ਜਦੋਂ ਅਸੀਂ ਇਸਦਾ ਯੂਜ਼ ਹੈਲਪਿੰਗ ਵਰਬ ਦੇ ਤੌਰ 'ਤੇ ਕਰਨਾ, ਤਾਂ ਇਸਦਾ ਅਸੀਂ ਇਸਦੇ ਨਾਲ ਐਸ ਜਾਂ ਈ ਐਸ ਨਹੀਂ ਲਵਾਂਗੇ। ਹੁਣ ਦੇਖੋ ਨੋਟ ਦਿੱਤਾ, ਨੋਟ ਤੋਂ ਪਹਿਲਾਂ ਹਮੇਸ਼ਾ ਅਸੀਂ ਹੈਲਪਿੰਗ ਵਰਬ ਲਿਖਦੇ ਹਾਂ, ਤਾਂ ਇਸ ਕਰਕੇ ਜਸਟ ਨੀਡ ਦਾ ਯੂਜ਼ ਕਰਾਂਗੇ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਸ਼ੀ ਨੀਡ ਨੋਟ ਟੇਕ ਅ ਲੋਟ ਆਫ ਸਟ੍ਰੈਸ। ਨੈਕਸਟ ਹੈ, ਨਨ ਆਫ ਕੈਂਡੀਡੇਟਸ ਡੈਸ਼ ਰਿਸਪੋਂਡਡ। ਹਾਂਜੀ, ਨਨ ਆਫ ਕੈਂਡੀਡੇਟਸ, ਕੈਂਡੀਡੇਟ ਦੀ ਗੱਲ ਹੋਈ ਆ, ਤਾਂ ਕੈਂਡੀਡੇਟ ਤਾਂ ਹੁੰਦਾ ਸਿੰਗੂਲਰ, ਇੱਥੇ ਕੈਂਡੀਡੇਟਸ ਪਾਇਆ। ਕੈਂਡੀਡੇਟਸ ਮਤਲਬ ਕਲਾਸ ਦੇ ਵਿੱਚ ਜੇ 20 ਸਟੂਡੈਂਟਸ ਦਾ ਐਗਜ਼ਾਮ ਚੱਲ ਰਿਹਾ, ਤਾਂ ਸਾਰੇ ਕੀ ਆ, ਉਹ ਜਿਹੜੇ ਕੈਂਡੀਡੇਟਸ ਆਏ ਹੋਏ ਨੇ, ਤਾਂ ਉਹਨਾਂ ਨੂੰ ਆਪਾਂ ਉਹ 20 ਕੀ ਬਣਗੇ? ਪਲੂਰਲ ਆ, ਠੀਕ ਹੈ, ਸਿੰਗੂਲਰ ਤਾਂ ਨਹੀਂ ਗਏ, ਕਿਸੇ ਇੱਕ ਦੀ ਗੱਲ ਨਹੀਂ ਹੋ ਰਹੀਗੀ। ਜਦੋਂ ਵੀ ਨਨ ਤੋਂ ਬਾਅਦ, ਦੇਖੋ ਹੁਣ ਇੱਥੇ ਧਿਆਨ ਦਿਓ, ਜਦੋਂ ਵੀ ਨਨ ਤੋਂ ਬਾਅਦ ਔਫ ਹੋਵੇ ਅਤੇ ਇਸ ਦੇ ਨਾਲ ਪਲੂਰਲ ਕਾਊਂਟੇਬਲ ਦੀ ਗੱਲ ਹੋਵੇ, ਕਾਊਂਟੇਬਲ ਹੀ ਹੈ ਨਾ, ਕਾਊਂਟੇਬਲ ਕੈਂਡੀਡੇਟਸ ਆ, ਕੈਂਡੀਡੇਟਸ ਕਿੰਨੇ ਵੀ ਹੋ ਸਕਦੇ ਆ, ਤਾਂ ਇਹ ਹੈ ਕੀ ਆ? ਪਲੂਰਲ ਕਾਊਂਟੇਬਲ ਦੀ ਗੱਲ ਹੋਵੇ। ਜਦੋਂ ਵੀ ਨਨ ਤੋਂ ਬਾਅਦ ਔਫ ਹੋਵੇ ਅਤੇ ਇਸ ਦੇ ਨਾਲ ਪਲੂਰਲ ਕਾਊਂਟੇਬਲ ਦੀ ਗੱਲ ਹੋਵੇ, ਤਾਂ ਇਸ ਦੇ ਨਾਲ ਹਮੇਸ਼ਾ ਹੀ ਪਲੂਰਲ ਵਰਬ ਆ ਜਿਹੜੀ ਉਹ ਆਉਂਦੀ ਆ। ਬਸ ਇੱਥੇ ਤੁਸੀਂ ਧਿਆਨ ਰੱਖ ਲਓ ਕਿ ਜੇਕਰ ਕੈਂਡੀਡੇਟਸ ਆ, ਪਲੂਰਲ ਆ, ਤਾਂ ਪਲੂਰਲ ਵਰਬ ਹੀ ਆਵੇਗੀ। ਕਲੀਅਰ ਹੋਇਆ? ਤਾਂ ਹੁਣ ਇੱਥੇ ਕੀ ਆਵੇਗਾ? ਹੈਵ। ਓਕੇ, ਹਾਂਜੀ, ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਨਨ ਆਫ ਦਾ ਕੈਂਡੀਡੇਟਸ ਹੈਵ ਰਿਸਪੋਂਡਡ। ਨੈਕਸਟ ਹੈ, ਹੀ ਡੈਸ਼ ਕੁਕਿੰਗ ਇਨ ਹਿਜ਼ ਲੀਜ਼ਰ ਟਾਈਮ। ਹਾਂਜੀ, ਹੁਣ ਕਿਸੇ ਦੀ ਨਾ ਹੋਬੀ ਦੀ ਗੱਲ ਹੋ ਰਹੀ ਆ, ਮਤਲਬ ਕਿਸੇ ਦੀ ਕੋਈ ਪਸੰਦ ਦੀ ਗੱਲ ਹੋ ਰਹੀ ਹੈ, ਠੀਕ ਹੈ, ਕਿਸੇ ਦੀ ਹੋਬੀ ਦੀ ਗੱਲ ਹੋ ਰਹੀ ਆ, ਤਾਂ ਇਹ ਇੱਕ ਜਨਰਲ ਗੱਲ ਆ, ਇੱਕ ਬੇਸਿਕਲੀ ਗੱਲ ਆ। ਜਨਰਲ ਦੇ ਵਿੱਚ ਹਮੇਸ਼ਾ ਹੀ ਪ੍ਰੈਜੈਂਟ ਇਨਡੈਫੀਨੇਟ ਦੀ ਗੱਲ ਹੁੰਦੀ ਆ, ਅਤੇ ਪ੍ਰੈਜੈਂਟ ਇਨਡੈਫੀਨੇਟ ਦੇ ਨਾਲ ਸਬਜੈਕਟ ਦੇ ਨਾਲ ਐਸ ਜਾਂ ਈ ਐਸ ਆਉਂਦਾ, ਇਹ ਤੁਹਾਨੂੰ ਸਭ ਨੂੰ ਪਤਾ, ਠੀਕ ਹੈ। ਤਾਂ ਇੱਥੇ ਕੀ ਆ ਗਿਆ? ਹੀ ਇੰਜੋਇਜ਼ ਕੁਕਿੰਗ ਇਨ ਹਿਜ਼ ਲੀਜ਼ਰ ਟਾਈਮ। ਆਪਸ਼ਨ ਨੰਬਰ ਸੀ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਦਾ ਬੁੱਕਸ ਮੈਨੇਜਮੈਂਟ ਪ੍ਰਿੰਸੀਪਲਸ ਡੈਸ਼ ਕੁਆਇਟ ਇਨਸਾਈਟਫੁੱਲ। ਹਾਂਜੀ, ਦਾ ਬੁੱਕਸ, ਦਾ ਬੁੱਕ, ਹੁਣ ਦੇਖੋ ਇੱਕ ਇੱਥੇ ਬੁੱਕ ਸਬਜੈਕਟ ਬਣ ਗਿਆ, ਠੀਕ ਹੈ, ਅਤੇ ਇੱਕ ਕੀ ਬਣ ਗਿਆ? ਪ੍ਰਿੰਸੀਪਲ। ਧਿਆਨ ਨਾਲ ਦੇਖੋ, ਇੱਕ ਬੁੱਕ ਬਣ ਗਿਆ, ਇੱਕ ਕੀ ਬਣ ਗਿਆ? ਪ੍ਰਿੰਸੀਪਲਸ। ਪ੍ਰਿੰਸੀਪਲ ਕੀ ਆ? ਪਲੂਰਲ ਆ, ਪਰ ਮੈਂ ਤੁਹਾਨੂੰ ਦੱਸਿਆ ਹੋਇਆ ਕਿ ਜਦੋਂ ਵੀ ਸੈਂਟੈਂਸ ਦੇ ਵਿੱਚ ਦੋ ਨਾਊਨ ਜਾਂ ਪ੍ਰਨਾਊਨ ਆ ਜਾਣ,
तो हेल्पिंग वर्ब पहले वाले के अकॉर्डिंग यूज़ करनी आ। तो बुक की है इतने सिंगुलर आ, ठीक है। जे बुक सिंगुलर आ तो हेल्पिंग वर्ब भी सिंगुलर आएगी। द बुक मैनेजमेंट प्रिंसीपल्स इज क्वाइट इनसाइटफुल, तो ऑप्शन नंबर बी इतने राइट आंसर है इज। नैक्सट है $2 डैश आ समॉल अमाउंट। हाँ जी, हुण भी देखो ध्यान दौ, इतने इतनी गल की हुई आ, डॉलरस लिखिया, डॉलरस लिखिया प्लूरल सबजैक्ट बन रहा वा। जे प्लूरल सबजैक्ट हो मैं तुम्हें बोलिया कि प्लूरल ही वर्ब आएगी, ठीक है। बट इतने तुम ध्यान दौ, $2 प्लूरल बनता रहा वा, पर इतने एक यूनिट की गल हो रही आ, आ समॉल अमाउंट। हुण सबजैक्ट प्लूरल आ पर आ समॉल अमाउंट सिंगुलर आ, मतलब यूनिट के लिए यूज़ हो रहा। तो जो भी कोई नाउन यूनिट की तरह प्रयोग होवे तो वह सिंगुलर ही मनिया जाता, ठीक है। हुण इत्थे असी सब्जेक्ट नूं एज अ सिंगुलर मन के चलांगे, तो $2 इज अ समॉल अमाउंट, ऑप्शन नंबर डी इत्थे राइट आंसर है। नैक्सट अ लॉट ऑफ स्टार्टअप्स। हाँ जी, अ लॉट ऑफ स्टार्टअप की आ, अ लॉट ऑफ स्टार्टअप्स एक सब्जेक्ट बन रहा है। डैश स्टार्टड इन द पास्ट फ्यू ईयर्स, ठीक है। हुण लॉट ऑफ तो बाद जे प्लूरल काउंटेबल नाउन की गल होवे, हुण स्टार्टअप की आ प्लूरल काउंटेबल नाउन ही आ, तो वर्ब भी प्लूरल ही आएगी, ठीक है। तो अ लॉट ऑफ स्टार्टअप्स, ध्यान नाल दो देखो इनू, लॉट ऑफ तो बाद स्टार्टअप्स की गल हुई आई की आ प्लूरल काउंटेबल नाउन आ, तो जेकर प्लूरल काउंटेबल ना होना तो इतने वर्ब भी प्लूरल यूज़ होगी, तो इन एक ही पई है हैव। अ लॉट ऑफ स्टार्टअप्स हैव स्टार्टेड इन द पास्ट फ्यू ईयर्स, ऑप्शन सी इज द राइट आंसर। नैक्सट क्वेश्चन पॉलिटिक्स। हाँ जी, बहुत सारे नाउन इस तरह के होंगे आ, जन नाउन इस तरह के आ जाते सबजैक्ट्स जे देखने तो सानू प्लूरल ही लगते आ बट होंगे सिंगुलर आ। इतने हूँ पॉलिटिक्स की गल होगी तो यह की है एक सिंगुलर आ। पॉलिटिक्स डैश हैज बीन वन ऑफ द डेबटेबल टॉपिक्स, तो इतने की आएगा हैज़ बीन, क्योंकि मैं तुम्हें बोलिया कि सिंगुलर आ। नैक्सट क्वेश्चन आ नीदर ऋषि नॉर रिहा डैश हैल्पफुल, तो हूँ नीदर ऋषि नॉर रिहा, तो यह की आ सिंगुलर ही यूज़ करांगे इतने, इन्हों सिंगुलर दे नाल ही ये जुड़े होंगे आ, ठीक है। जो भी दो परसन नीदर नॉर दे नाल जुड़े होन ता हेल्पिंग वर्ब आ जिहड़ी ओह पहले दे अकॉर्डिंग ही यूज़ होंगी आ, ठीक है। पहले दे अकॉर्डिंग भी हो सकती है, तो इतने जो असं दोनों नूं देखते हैं तो तुहानूं पता लग ही रहा कि सिंगुलर ही है कोई एक आ जिहड़ा इन्हां दे विच्चों, ठीक है। कोई एक ते फोकस किया जा रहा, तो नीदर ऋषि नॉर रिहा, चाहे नीदर आ जाए चाहे ईदर आ जाए, ईदर और की गल हो जाए तो हैल्पिंग वर्ब आ जी पहले नाउन के अकॉर्डिंग ही यूज होंगी है। इस गल का तुम ध्यान रखना, तो इतने सिंगुलर आ, तो नीदर ऋषि नॉर रिहा वाज हैल्पफुल, ऑप्शन बी इतने राइट आंसर है। नैक्सट है आ सीरीज ऑफ सैमीनर्स। हूँ सैमीनर्स की गल होगी, सैमीनर्स की है इतने, सैमीनर्स भी प्लूरल आ, ठीक है। तो सीरीज़ भी प्लूरल आ, तो हैल्पिंग वर्ब भी की होगी प्लूरल होगी। अ सीरीज़ ऑफ सैमीनर्स वर कंडक्टड, ऑप्शन नंबर बी इतने राइट आंसर है। नैक्सट क्वेश्चन आ ऑल मीनस ऑफ कम्यूनीकेशन शट डाउन, मतलब की आ कि संचार करन दे जिन्ने भी साधन सी सारे शट डाउन हो गए, ठीक है। ऑल मीनस, मीनस की गल की हो रही है इतने, जरिया वा मीनस मतलब साधन आ, ठीक है, कि कम्यूनीकेशन दे। ऑल मीनिंग ऑफ ऑल मीनस ऑफ कम्यूनीकेशन डैश शट डाउन, ठीक है। मीनस हूँ इतने जरिया वा, तो इतने की आ ऑल दे नाल की लगना, ऑल प्लस प्लूरल काउंटेबल नाउन प्लस, जो भी थोड़े को ऑल दे नाल प्लूरल काउंटेबल नाउन होवे तां उत्थे प्लूरल वर्ब ही यूज़ होगी, तो जब तुहाडे कोल ऑल दे नाल अनकाउंटेबल नाउन होवे, ठीक है, तो उत्थे जिहड़ी वर्ब आ ओह की आ सिंगुलर वर्ब यूज़ होगी। ये तुसीं ध्यान दे विच रखना, ठीक है, क्लीयर होया। जदों अपने कोल अनकाउंटेबल सी एन का मतलब अनकाउंटेबल नाउन, पी एन पी सी एन का मतलब की आ प्लूरल,
अकाउंटेबल ना हो। ठीक है, तो इन्हां दे नाल तुसीं ध्यान दिओ। हुण इत्थे की आ, इत्थे हैगा वा जी ऑल मीनस, मीनस की आ प्लूरल काउंटेबल नाउन ऑफ कम्यूनीकेशन लिखा हुआ ना, तो प्लूरल काउंट ऑफ नाउन नाउन बन रहा वा, तो इत्थे की आ फिर प्लूरल वर्ब ही यूज़ होगी जिहड़ी कि हैव पई आ। तो ऑप्शन सी इत्थे राइट आंसर है। नैक्सट है माई ग्लासिस, हाँ जी माई ग्लासिस डैश नो वेयर टू बी फाउंड। माई ग्लासिस की आ प्लूरल आ ग्लासिस, ठीक है सबजैक्ट तुहाडा, बट इतने जो असं देखते हाँ टू वी फाउंड की गल हो रही है तो यह पैसिव वॉइस बन रहा वा। ठीक है, तो एक सानू की है इतने इनफॉर्मेशन दिती हुई है, इनफॉर्मेशन दिती जा रही है, जो भी इनफॉर्मेशन दिती हो दिती जा रही है इनफॉर्मेशन की गल हो असी एज अ सिंगुलर मन के ही इन्हों चलना वा, तो यह की हो गया आर, ऑप्शन बी इतने राइट आंसर है माई ग्लासिस आर नो वेयर टू वी फाउंड। नैक्सट है दैट वूमैन, दैट वूमैन वैजिटेबल्स, दैट वूमैन वैजिटेबल, हूँ भी सानू किसी वूमैन बारे दसिया जा रहा वा। ठीक है दैट वूमैन वैजिटेबल्स, तो इतने की है देखो इतने की गल हो रही है इनडेफिनेट सेंटेंस बन रहा वा, तो मैं तुम्हें दसिया वर्ब की फर्स्ट फॉर्म के नाल सॉरी यस लग जाना, ऑप्शन सी इतने राइट आंसर है दैट वूमैन सेल्स वैजिटेबल्स। नैक्सट है सॉरी इतने बाय मिसटेक गलत हो गया, देखो जेकर इतने ऑफ हुंदा तो फिर आप बोलना सी कि दो नाउन आ रहे हैं हैल्पिंग वर्ब है जी पहले दे अकॉर्डिंग लग जानी है राहुल सिंगुलर आ, तो दैट मीनस इतने इज आ गया। ठीक है राहुल, फिर राहुल ऑफ इज फ्रेंड्स इज आलसो इनवाइटेड टू द पार्टी, बट इतने की लिखा वा एंड लिखा, तो मैं तुम्हें तो रूल दे विच दसिया कि राहुल एंड हिज फ्रेंड जो भी दो नाउनस की गल हो जाए ज सबजैक्ट की गल हो तो उन्होंने विचकार एंड पाया वा, तो उन्होंने आपां प्लूरल ही लिख के चलना, चाहे इतने राहुल एंड शाम पाया हुंदा फिर भी आपां इन्हों प्लूरल ही मनना सी। ठीक है जो एंड हुंदा विचकार, तो हुण इन्हों भी की लैके चलना प्लूरल ही लैके चलना, इस करके इतने आएगा वर, राहुल एंड हिज फ्रेंड्स वर आलसो इनवाइटेड टू द पार्टी। नैक्सट क्वेश्चन शी डैश हर ऑफिस बाय 9 AM डेली, हाँ जी वह रोज़ 9 बजे सुबह के 9 बजे ऑफिस के आँदी है, तो हूँ देखो इतने की आ रोज़ आँदी है डेली, डेली की गल हुई है मतलब काम आ जिहड़ा बार बार रिपीट हो रहा वा, रिपीटिंग एक्शन चल रहा वा, तो इस करके की बन गया प्रेजेंट इनडेफिनिट सेंटेंस बन गया, तो ये सबजैक्ट प्लस फर्स्ट फॉर्म ऑफ वर्ब नाल एस और ई एस लगेगा। ठीक है तो हूँ इतने दसो की लगेगा शी रिचेस, ठीक है ऑप्शन बी इतने राइट आंसर है शी रिचेस हर ऑफिस बाय 9 o'clock डेली। नैक्सट है राम एंड शाम डैश बिजनेस पार्टनर, देखो राम एंड शाम दोनों की आ दोनों हैगे ये राम एंड शाम एंड पाया वा ना बिजनेस पार्टनर आ, बट विचकार एंड पाया तो भाई प्लूरल की गल हो गई, तो इतने प्लूरल हैव नहीं लगेगा क्योंकि ये वो दोनों बिजनेस पार्टनर आ। ठीक है बिजनेस पार्टनर आ, तो इतने की हो गया इतने बन गया जी तुहाडे कोले एक मतलब प्रेजेंट की ही गल हो रही है कि वो बिजनेस पार्टनर है हूँ भी आ। ठीक है तो राम एंड शाम डैश बिजनेस पार्टनर, तो आर आएगा। ठीक है राम एंड शाम आर बिजनेस पार्टनर, ऑप्शन सी इतने राइट आंसर है। कुछ क गलों में चिंदियाँ होंदिया जिड़िया पूरे रूल से एग्जैक्टली डिपेंड नहीं होंदिया, सेंस से भी बन दया सेंटेंस की की सेंस बन रही है। नैक्सट द टीचर्स डैश कंप्लीटेड दिस चैप्टर, हाँ जी द टीचर्स हैज कंप्लीटेड दिस चैप्टर, ऑप्शन नंबर बी इज़ द राइट आंसर। हाँ जी इस दे नाल साड़ी आज दी ये वीडियो खत्म होंदी आ, स्टूडेंट्स दे कहन ते मैं इंग्लिश दी क्लासेस आ जिहड़ियां स्टार्ट कीतियां वा, ते इन्हां दे रिस्पोंस तो ही मैं तुहाडी अगली क्लास लैके आवांगी। जेकर तुहानू मेरी समझ आई आ, तुहानू मेरी वीडियो ये वधिया लगी आ, तो प्लीज़ जिन्ना हो सके वीडियो नू सेंड कर दो वध तो वध अपने दोस्तों मित्रों नू अपने जिन्ने भी ग्रुप्स आ उन्हां दे विच, तां जो वध तो वध स्टूडेंट्स आ जिहड़े मेरे नाल जुड़ सकन। ठीक है क्योंकि पहला भी आपां जिहड़ी इस टॉपिक बारे काफ़ी बार डिस्कशन हुई है कि सानू इंग्लिश करवाई जाए, तो मैनू एक इदां लगदा सीगा कि जो मेरा सबजैक्ट आ उहदे विच ज़्यादा कॉन्फिडेंस बनता वा, तो इंग्लिश पता नहीं मैं मतलब कि मैनू पढ़ाउणी आऊगी कि नहीं, क्योंकि मैं कदे पढ़ाई नहीं स्कूल दे विच भी नहीं कदे पढ़ाई, बाकी सब्जेक्ट तो ऑलमोस्ट पढ़ा देईदे आ। ठीक है तो अज पहली क्लास सीगी मेरी, जरूर दसना कि तुहानू इह किस तरह दी लगी। धन्नवाद जी, थैंक्स फॉर वॉचिंग।